अपने मकसूद ते पहुंच गया, कोई ना कोई तो साडे मत्थे लगूगा कि नहीं लगूगा। वाही वाह सरदार जी, सत श्री अकाल जनाब। सत श्री अकाल जी, सत श्री अकाल वीर जी। हैं हां जी, चलो ठीक है, कोई गल नहीं। ਕਿੱਧਰ ਸਰਦਾਰ ਜੀ? ਬਸ ਭਾਈ ਪਪੜਾ ਸਰਦਾਰ ਜੀ, ਧੰਨਵਾਦ ਸਾਡੇ ਸਰਦਾਰ ਜੀ ਦੀ, ਸਾਡੇ ਮੁੰਡੇ ਦਾ ਰਜਾ ਹੈ। ਬੜੀ ਮਿਹਰਬਾਨੀ, ਇਹ ਤੁਸੀਂ ਦੋਵੇਂ ਨੇ ਮਣਕਣੇ ਦੇ ਪਾਏ ਆ, ਤੁਸੀਂ ਆਪਦਾ ਪ੍ਰਵੀਨ ਦੇ ਮੁੰਡੇ ਤੇ ਨਹੀਂ? ਮੰਮੀ ਦੀ ਹੱਡੀ ਚਾਹੀਦੀ ਹੈ, ਭੈਣ ਤੁਹਾਡੀ ਤਾਂ ਕਿਹੜੇ ਕਾਕਾ ਬਣਤਾ। ਇਹ ਮੰਮੀ ਦੀ ਹੱਡੀ ਚਾਹੀਦੀ ਹੈ। ਮੰਮੀ ਜੀ, ਅਗਰ ਪਿਓ ਦਾ ਹੱਡ ਮਿਲ ਜਾਏ ਤੇ? ਦੇਖੋ ਤੁਸੀਂ ਮੇਰੇ ਪਿਓ ਦਾ ਹੱਡ ਵੇਖ ਲੈਂਦੇ ਨੇ, ਤੁਹਾਡਾ ਦਿਲ ਨਹੀਂ ਸੀ ਕਰਨਾ, ਤੁਸੀਂ ਲੈ ਲੈਣਾ ਸੀ। ਅੱਛਾ, ਵੱਡੀ ਹੱਡੀ ਨੀ, ਵੱਡੇ ਬੰਦੇ ਹੁੰਦੇ ਆ, ਏਡੀ ਹੱਡੀ ਨੇ ਕਰਨਾ ਕਾਕਾ ਹੋ ਹੀ ਨੀ ਰਿਹਾ। ਇਹਦਾ ਆਸਾਨ ਤਰੀਕਾ ਹੈ, ਏਡੀ ਹੱਡੀ ਹੋ ਗਈ, ਮੈਂ ਕਾਕੇ ਦੀ ਅੱਖ ਕਢਾਣੀ ਆ। ਭਾਈ ਜੀ, ਇੱਧਰੋਂ ਬੜੀ ਹਵਾ ਆਉਣ ਦੀ, ਪਿੱਛੋਂ ਸੁਰੰਗ ਪਾਰਟੀ, ਖੁੱਲੀਆਂ ਹਵਾਵਾਂ ਜੀ ਆਉਣ ਦੀਆਂ ਉਧਰੋਂ। ਓਏ ਜੰਗਲ ਏ ਹਵਾਵਾਂ ਚ, ਇੱਧਰ ਵੇਖ ਕੌਣ ਆਏ ਨੇ। ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਸਰਦਾਰ ਜੀ, ਕੀ ਹਾਲ ਆ? ਕਲਾਕਾਰ ਲੱਗਣ ਦੇ, ਮਿਹਰਬਾਨੀ ਜਨਾਬ। ਬਸ ਇੱਕ ਹੀ ਮਸਲਾ ਬਣ ਗਿਆ ਭਾਈ ਜੀ, ਜੇ ਹੁਕਮ ਕਰੋ ਜੀ। ਇਹ ਤੁਹਾਡੀ ਭੈਣ ਤੇ ਤੁਸੀਂ ਵਾਪਸ ਕਰਨ ਆਏ ਹੋ? ਵਾਪਸ ਕਿਉਂ ਕਰਨਾ, ਤੇਰੀ ਭੈਣ ਰੰਗ ਛੱਡਣ ਲੱਗ ਪਈ ਹੈ। ਅਸੀਂ ਭੈਣ ਦਿੱਤੀ ਕਿ ਤੁਹਾਨੂੰ ਧੋਤੀ ਦਿੱਤੀ? ਉਹ ਧੋਤੀ ਤੇ ਮੈਂ ਆਪ ਕਈ ਵਾਰੀ ਹੈ, ਧੋਤੀ ਦੀ ਕਿਹੜੀ ਗੱਲ ਹੁੰਦੀ ਹੈ? ਅੱਛਾ ਜੀ, ਮਤਲਬ ਕੀ ਤੁਹਾਡਾ? ਗੱਲ ਮੈਂ ਦੱਸਿਆ ਵੀ ਇਹ ਤੁਹਾਡੀ ਭੈਣ ਹੈ। ਹਾਂਜੀ, ਆਪਣਾ ਕਾਕਾ ਨੀ ਹੋ ਰਿਹਾ, ਭੋਰਾ ਖੱਡੀ ਚਾਹੀਦੀ ਮੰਮੀ ਦੀ, ਤੇ ਮੈਂ ਕਿਹਾ ਐਡੀ ਹੱਡੀ ਲੈ ਲਓ। ਐਡੀ ਹੱਡੀ ਅੱਜ ਕੱਲ੍ਹ ਹੁੰਦੀ ਸੀ? ਠੀਕ ਹੈ, ਪੁਰਾਣੇ ਦੌਰ ਚ ਹੁੰਦੀ ਸੀ ਜਦੋਂ ਖੁਰਾਕਾਂ ਠੀਕ ਹੁੰਦੀਆਂ ਸੀ। ਤੁਸੀਂ ਭਾਬੀ ਹੋਰਾਂ ਦਾ ਕੰਟਰੀ ਕੋਡ ਖਿਲਾਓ। ਦਰਵਾਜੇ ਦੇ ਵਿੱਚ ਦੱਬਣੀ ਆ, ਤੂੰ ਟੂਣਾ ਹੁੰਦਾ ਚੜਨਾ ਪੈਣਾ ਉੱਥੇ, ਉੱਥੇ ਤਾਂ 6 ਮਹੀਨੇ ਮੈਂ ਚੜਿਆ ਹੀ ਨਹੀਂ। ਉੱਥੇ ਨਹੀਂ ਚੜੇ ਤੇ ਕਾਕਾ ਕਿੱਥੋਂ ਹੋ ਜਾਣਾ ਫਿਰ? ਮੇਰੇ ਵਿਆਹ ਨੂੰ ਘੰਟਾ ਹੋ ਗਿਆ ਤੇ ਅੱਗੋਂ ਕਹਿੰਦਾ ਵੇਖ ਲੋ ਕੱਲ ਦੀਆਂ ਗੱਲਾਂ ਲੱਗਦੀਆਂ। ਭੋਲੇ ਸਾਦਾ ਯਾਰ, ਆ ਸਰਦਾਰ ਜੀ ਛੱਪੜ ਦੇ ਕਿਨਾਰੇ ਬੈਠੇ ਸਨ, ਪਿੱਛੋਂ ਡੱਡੂ ਨਿਕਲ ਆਇਆ। ਡੱਡੂ ਨਿਕਲ ਕੇ ਕਹਿੰਦਾ ਸਰਦਾਰ ਜੀ, ਆ ਜਿਹੜੇ ਸਰਦਾਰ ਹੁੰਦੇ ਇਹਨਾਂ ਦਾ ਦਿਮਾਗ ਹੁੰਦਾ। ਸਰਦਾਰ ਜੀ ਕਹਿੰਦੇ ਆਹੋ ਹੁੰਦਾ। ਅੱਛਾ, ਡੱਡੂ ਨੇ ਫਿਰ ਵਿੱਚ ਛਾਲ ਮਾਰਤੀ, ਆ ਬਾਹਰੋਂ ਬੈਠੇ ਕਹਿੰਦੇ ਲੈ ਇਹ ਚ ਖੁਦਕੁਸ਼ੀ ਕਰਨ ਵਾਲੀ ਕਿਹੜੀ ਗੱਲ ਆ? ਨਵੀਂ ਗੱਡੀ ਲੈ ਕੇ ਆਏ, ਉਹ ਮੈਨੂੰ ਕਹਿੰਦਾ ਗੱਡੀ ਵੇਖੀ ਆ ਸਰਦਾਰ ਜੀ, ਬੜੀ ਟੌਰੀ ਗੱਡੀ ਹੈ ਤੇ ਤੁਸੀਂ ਵੀ ਟੌਰੀ ਲੱਗਣ ਡੇ। ਦੂਜੇ ਦਿਨ ਮੈਨੂੰ ਮਿਲਿਆ ਲੱਤਾਂ ਤੇ ਪੱਟੀਆਂ, ਬਾਹਾਂ ਤੇ ਪੱਟੀਆਂ, ਮੂੰਹ ਤੇ ਪੱਟੀਆਂ, ਸੱਟਾਂ ਲੱਗੀਆਂ। ਮੈਂ ਕਿਹਾ ਕੀ ਹੋਇਆ? ਕਹਿੰਦਾ ਕੱਲ ਜਦੋਂ ਮੈਂ ਗੱਡੀ ਲੈ ਕੇ ਜਾਣ ਡਿਆ ਸੀ, ਅੱਛਾ, ਉਹ ਮੈਂ ਗੱਡੀ ਇੰਜ ਕਰਕੇ ਮੋੜੀ ਆ, ਉੱਥੇ ਮੋੜ ਹੀ ਨਹੀਂ ਸੀ। ਯਾਰ ਤੁਸੀਂ ਕਿੰਨੇ
दीवे सुनाया सरदारा ने, मैं भी थोड़ा सरदार दल दीवे सुना भाई जी। एक सरदार एक घर के अंदर वड़िया, फिर की होया? फिर तुम तिने हो बहुत अच्छे, असी तिने ही हो गए, तेरे वाल कुछ नहीं होया। पा तू ही क्यों सरदार अपने घर वाड़? Marta se mueve para, se mueve para, se mueve para, se mueve para. ਬੱਬਰ ਕੋਰੇ, ਅਸੀਂ ਭੈੜੇ ਟਾਈਮ ਤੇ ਇੱਥੇ ਆਏ ਆ। ਓਏ ਉਹਨਾਂ ਦੀ ਤਾਂ ਕੁੱਤੀ ਸੂਈ ਆ, ਪਿੱਛੇ ਆ ਤੂੰ। ਜੇ ਤੇ ਹੱਡੀ ਚਾਹੀ ਸਭ ਚਾਹੀਦੀ ਲੱਭ ਲਾ ਗਈ, ਇਹਦੀ ਕਿਹੜੀ ਗੱਲ। ਇਹ ਮੇਰੇ ਖਿਆਲ ਇੱਥੇ ਕੰਜਰੀਆਂ ਕਤਲ ਹੋਈਆਂ ਸੀ, ਉਹਨਾਂ ਦੀਆਂ ਰੂਹਾਂ ਫਿਰਨ ਡੀਆਂ। ਸਰਦਾਰਾ ਜਿਹੜਾ ਸੱਪ ਕੱਢਣੇ ਕੱਢ ਲੈ। ਆ ਮੇਰੇ ਕੋਲ ਨਿਕਲੇ ਕਾਲਾ ਭੌਰ ਸੱਪ। ਇਹ ਸੱਪ ਹਰ ਕੋਈ ਨਹੀਂ ਕੱਢ ਸਕਦਾ, ਇਹ ਸੱਪ ਆਪ ਨਿਕਲੇ। 100 ਸਾਲ ਤੋਂ ਮੈਂ ਇੱਥੇ ਹਾਂ। ਅੱਛਾ, ਹਾਂ ਹਾਂ 100 ਸਾਲ ਤੋਂ। ਇੱਥੇ ਪਹਿਲੇ ਇੰਗਲਿਸ਼ ਫਿਲਮਾਂ ਚੱਲਦੀਆਂ ਸੀ, ਬੜੀਆਂ ਸੈਕਸੀ। ਅੱਛਾ, ਹਾਂ ਹਾਂ, ਇਹ ਮੈਨੂੰ 100 ਸਾਲ ਹੋ ਗਿਆ ਇੱਥੇ। ਇਹ ਭਾਈ ਉਹ ਫਿਲਮਾਂ ਵੇਖ ਵੇਖ ਕੇ ਸੜ ਗਏ ਤੁਸੀਂ ਇੱਥੇ। ਬਾਹਰ ਟਿੱਕੀਆਂ ਵਾਲਾ ਮੇਰੇ ਸਾਹਮਣੇ ਆਇਆ ਹੈਗਾ। ਹਾਂ ਅੱਛਾ ਜੀ, ਬਹੁਤ ਕੋਈ ਨਿਸ਼ਾਨੀ। 100 ਸਾਲ ਤੋਂ ਮੈਂ ਇੱਥੇ ਹਾਂ। ਬੱਚੋ ਸਰਦਾਰ ਜੀ, ਬੱਚੋ ਕੀ ਕੌਣ ਬਚਾਏਗਾ ਤੁਹਾਨੂੰ? ਇਹ GPO ਸੰਭਲੀ ਹਾਲ ਤੇ ਗਵਰਨਰ ਹਾਊਸ ਪਾਸੇ ਹੀ ਹੁੰਦਾ ਸੀ, ਮੈਂ ਇਕੱਲਾ ਹੀ ਫਿਰਦਾ ਸਾਂ ਇੱਥੇ। ਆਪਣੀ ਸਰਦਾਰਨੀ ਮੈਨੂੰ ਦੇ ਦੇ, ਹੋ ਜਾ। ਮੈਂ ਇਹਨੂੰ ਡੰਗ ਨਹੀਂ ਮਾਰਨਾ, ਇਹਨੂੰ ਮੈਂ ਲਪੇਟਾ ਪਾਣਾ। ਪਰੇ ਜਾ, ਏਡਾ ਤੂੰ ਜਤਿੰਦਰ ਲਪੇਟਾ ਪਾੜਾ ਤੂੰ। ਉਹ ਹੱਪ ਓਏ, ਹੱਪ। ਹਾਂ ਹਾਂ, ਮੈਂ ਹੱਪ ਨਿਕਲਾਇਆ। ਕਿਹੜਾ ਸੱਪ? ਸੱਪ ਆਨੇ ਰੌਣਾ ਪਾਇਆ ਇੱਥੇ। ਏ ਸੱਪ, ਅੰਮੀ ਕੋ ਜਾਣਾ, ਅੰਮੀ ਕੋ ਜਾਣਾ। ਓਏ ਉਹਨੇ ਤਾਂ ਸਵੇਰੇ 6 ਵਜੇ ਆਣਾ। ਅੱਬਾ ਜੀ ਕੀ ਹੋਇਆ? ਬੇਟਾ ਸੱਪ ਤੇ ਮੈਨੂੰ ਕਾਹਦਾ ਡਰ? ਅੰਮਾ ਕਈ ਸੱਪ ਖਲੋਤੇ ਵੇਖੇ ਨੇ, ਇਹਦਾ ਮੂੰਹ ਹੀ ਨਾ ਨਕਸ਼ੀ ਸ਼ਰੀਅਤ ਦੇ ਖਿਲਾਫ ਹੈ। ਸਭ ਕਿੱਥੋਂ ਹੋ ਗਿਆ? ਪੁੱਤਰ ਇੱਧਰ ਹੋ ਜਾ, 100 ਸਾਲ ਤੋਂ ਇੱਥੇ ਆ। ਠੀਕ ਹੈ, ਲੇਕਿਨ ਗੱਲ ਦਾ ਰੌਲਾ ਹੈ ਪੁੱਤਰ। ਹਾਂ ਸਹੀ ਸਾਹਿਬ, ਤੂੰ ਹੈਲੋ। ਇਹ ਮੇਰਾ ਪੁਰਾਣਾ ਯਾਰ ਹੈ। ਅੱਛਾ, ਕਾਲਾ ਸੱਪ ਹੈਗਾ। ਅੱਛਾ, ਅਸੀਂ ਇਕੱਠੇ ਲੰਗਰ ਲੁੰਗਰ ਵੀ ਕਰ ਲੈਨੇ ਆ। ਅੱਛਾ, ਹਾਂਜੀ ਹਾਂਜੀ ਹਾਂਜੀ, ਇਹਦਾ ਕੁਝ ਕਰੋ। ਮੈਂ ਕਹਿੰਦਾ ਲੱਗ ਰਿਹਾ ਮੈਂ 100 ਸਾਲ ਤੋਂ ਇੱਥੇ ਆ। ਮੈਨੂੰ ਪਤਾ ਤੇਰਾ ਨਾਮ ਬਿਲੂ ਮੋਰੀ ਹੈ। ਓ ਹੈਲੋ, ਪਹਿਲਾਂ ਬਿਲੂ ਮੋਰੀ ਜੀ, ਹੁਣ ਤੇ ਬਿਲੂ ਮੋਰਾ ਹੋ ਗਿਆ। ਬਹਰਾਲ ਅੱਜ ਤੇਰੀ ਮੌਤ ਹੈ, ਅਸੀਂ ਮਰਨ ਵਾਸਤੇ ਤਿਆਰ ਹੋ ਜਾਓ। ਓ ਤੂੰ ਮਰਨ ਲਈ ਤਿਆਰ ਹੋ ਜਾ ਪੁੱਤਰ, ਬੁਲਾ ਆਪਣੇ ਸਿਪਾ ਸਲਾਨ ਨੂੰ। ਓ ਬੁਲਾ ਮੇਰੇ ਆਹ
ਸਰਦਾਰ मैं फांसी दे देंगा दे दियो मेनू फांसी मेरी तौन लंबी होगी मैं हाई नाक पाया करांगा तलवार दी मैनू मत चलन जाना अगले का हासा निकल जाता है मारे ढेड तलवार से सारा मुगलै कर दे बाहर तलवार तौन लाने वाली है ही नहीं बंद मखन लाने वाली खोती मां दिया बचिया चक्कर भोरा खड़ी चाहिए मैं इतने आके फस गया कितना साल हो गया अठ साल भाई जी तू काका होया हूं हो जाता आ जाओ दो होंगे सिर्फ मेला इन अंदर जाना है हल्का जा मैं ही करना बस वो तो छाते ओ शेर हां काका करने हिसाब नहीं करना साला दो मिनट जो होयो सब मार ला बेटा तू कार के गट्टा बेच ले हां सप नु मैं कह दूध पीना कहता नाल बाकर खानी मंगा दे ओए सप्पा ओए अपनी खोज च वापस चला जा अपनी खोड चला जाए नहीं साउंड पत्थर सब बार ही फिर सप नु कड़ा पेट निकल दी यार तेन सारे सब जन्या भी मांग सब डंग नहीं मार सौ सौ सवा सौ मार बोले दानी नाल मेरे हाथ भी मैं जोड़े ने किसे मेरे माये नू तवीज पा छोड़े ने सपा तेरा लख गाना एक रुपए दा बोले दानी नाल मेरे चौधरी शरीफ सुना दिए चूहे लाके डंडा बजा
कोई मसला हो शेर खान बनाया पहले शेर खान बड़े थे साथ कंजर कमीज़ा ला के मेरे पीछे पै गए मजूर हाथ नहीं चुकी रहूंगा।